नमस्कार, स्वागत है तुहाडा मेरे चैनल ते। शुरू करन जा रहे हां सरापियां रूहां भाग 7। वातावरण भावें किन्ना ही गल कोटू सी प्रीतो लई, पर जिस दिन तो उसने अर्जी भेजी इह उसनू पहला जिन्ना असह नहीं सी जापता। जद वी घरदियां दे वरतारे हथों सत के उसका सबर डोलन लगदा, वह यह आख के दिल खलिहार लैंदी, मैं कोई इत्थे बैठी रहना है, थोड़े दिनों की तां गल है। विचों खरबूजे नूं वेख के कहिंदे खरबूजा रंग फड़दा है। मापियां दी रीसे धीआं पुत्तर ते मालक दी रीसे नौकर वी प्रीतो नाल उसे तरां दा सलूक करन लग पए जिवें रिश्तेदार ना हो के कोई कमियां कमीणा दी कुड़ी होवे प्रीतो। फिर घरदियां नूं वेख के आंढ गुआंढ ने भी उहदे प्रति उही रवैया अपनाउणा शुरू कर दिता। पहला आंढना गुआंढना जे प्रीतो नाल निरा मूंह वट्टी रखदियां सन, तां फिर उसनूं छेड़छाड़ करके उसदे दिल दे पुराने ढिंगर छेड़न नाल स्वाद लैण लग पईआं। वड्डियां वडेरियां आने बहाने उस पास दो घड़ियां लई आ बैठदियां जिवें डूंगी हमदर्दी जगाण लई, ते छू पैंदियां अगले पिछे किस्से। केड्डी चंगी हुंदी सी प्रीतो तेरी मां, खोरे केड़े पीर फकीर दी फिटक वग गई ओ सूजो। हला फेर प्रीतो, कि सच्ची मुची उस चोबर तेरे मतरेय प्यो वल कोहया गया उसनू? अखे मंदी कमी नानका सर पर मंदा हो। हाय की सी जे करमो दे मरन मगरों ओ तेनू रखी रखदा, ऐदा भी कोई करदा हुंदा? प्रीतो सुनी जांदी ते कलेजे उत्ते नवे तो नवा जखम खाई जांदी। बथेरियां बड़बड़ उठदियां उसदे अंदर, आखरां दी उकसाहट हुंदी उसनू। उसदा जी करदा जो इन्हां वड्डियां हमदर्दनां नू पीपू कर देवे, गालां कढ कढ के झरीटे सुट्टे अते सभनां दे बूथे भन देवे, पर छुट दड़ वट्टण ते होर कुछ भी ना बणाउंदा उस तों। ऐतों भी किते वध उसदा सीना साड़न वाली गल इह कि उपरोक्त तरां दी हमदर्दी प्रकट करदियां होईआं विच विच उह जनानियां उसदी शकल सूरत बारे भी टिक्का टिप्पणी शुरू कर देंदियां। तेरी मां तां प्रीतो वाहवा डील डोल वाली सी, तूं किते गई है भला? मर जाने उस मतरे प्यो ने भुखियां त्याहियां रख रख के मार मकाया होणा उहनूं विचारी नूं, तूं तां ही इहदे मूंह मत्था एडा डरौणा हो गया सू। तेड़े हुए घड़े च कीचड़ तक पानी दी सुरक्षित रह सकदा है, बथेरा यतन करदी प्रीतो अपने जज्बियां नूं संयम च रखण दा, पर कई वारी रोकदियां रोकदियां भी उस दे मूंहों निकल ही जांदा। हच्छा बेबे, जे मेरी मां पापण सी पछुन्नी सी तां किसे नूं की? मेरे नाल किसे ने कुत्ते खाने कीती भावें बघियाड़ खाणी, मैं कोई किसे अगे फरियाद तां नहीं आई। जे कहो जी तां किसे नूं इह नहीं आखदी कि अपनी सूरत मेरे पिंडे ना कसाए। उसदे इन्हां मेणियां नाल फल रूप अगलिया दा रवैया भी उहदे नाल होर बेरहमाना अते होर कठोर होई चला गया। इन बिन उदों दा जिहो जिहा मुढ तों उहदे नाल हुंदा आया सी। अलबत्ता इतना फर्क जरूर सी कि इत्थे अजे तक उसदी अल जां छेड़ किसे ने नहीं सी पाई, पर छेती ही इह कसर भी पूरी हो गई भावें किसे दूसरे ढंग नाल ही। शामी प्रीतो जंगल पाणी हो के बाहरों मुड़ी आ रही सी कलम कली, इस लई कि ना ਥਾਂ ਉਸ ਉੱਤੇ ਕਿਸੇ ਕੁੜੀ ਦਾ ਸਾਥ ਹੀ ਕਿਸੇ ਨੂੰ ਪਸੰਦ ਸੀ ਤੇ ਨਾ ਹੀ ਕਿਸੇ ਕੁੜੀ ਦਾ ਉਸਦਾ ਸਾਥ ਪਸੰਦ ਸੀ, ਜਿਸ ਕਰਕੇ ਕੱਲੇ ਆਣ ਜਾਣ ਦਾ ਅਭਿਆਸ ਜਿਹਾ ਉਸਨੂੰ ਹੋ ਗਿਆ ਸੀ। ਵੈਸੇ ਵੀ ਮੁੱਢ ਤੋਂ ਹੀ ਉਹ ਇਸ ਦੀ ਆਦੀ ਸੀ, ਜਿਸ ਕਰਕੇ ਇਹ ਇਕੱਲ ਉਸਨੂੰ ਕੇਵਲ ਬੁਰਾ ਨਹੀਂ ਸੀ ਲੱਗਦਾ ਸਗੋਂ ਪਾਉਂਦਾ ਸੀ। ਤਦ ਰਸਤੇ ਵਿੱਚ ਇੱਕ ਥਾਂ ਉਸਨੂੰ ਇੱਕ ਭੀੜ ਜੁੜੀ ਹੋਈ ਦਿਖਾਈ ਦਿੱਤੀ, ਸ਼ਾਇਦ ਛਿੰਝ ਪੈ ਰਹੀ ਸੀ ਜਾਂ ਕਬੱਡੀ ਖੇਡੀ ਜਾ ਰਹੀ ਸੀ। ਢੋਲ ਦੀ ਕੜਕੁੱਟ ਤੋਂ ਇਹੋ ਲੱਗਦਾ ਸੀ ਉਹਨੂੰ। ਪ੍ਰੀਤੋ ਦਾ ਧਿਆਨ ਨਾ ਤਾਂ ਭੀੜ ਵੱਲ ਸੀ ਤੇ ਨਾ ਹੀ ਢੋਲ ਟਮੱਕੇ ਵੱਲ, ਉਹ ਮੂੰਹ ਧਿਆਨ ਤੁਰੀ ਜਾ ਰਹੀ ਸੀ ਕਿ ਆਪਣੇ ਮਗਰ ਥੋੜੀ ਦੂਰ ਤੋਂ ਆ ਰਹੇ ਦੋ ਗੰਭੀਰਤਾਂ ਦੀ ਗੱਲ ਕੱਥ ਉਸਨੇ ਕੰਨੀ ਪਾਈ। ਪਹਿਲਾਂ ਦੂਜੇ ਨੂੰ ਪੁੱਛ ਰਿਹਾ ਸੀ, ਯਾਰ ਇਹ ਢੋਲ ਕੀ ਹੁੰਦਾ ਭਲਾ? ਦੂਜਾ ਬੋਲਿਆ, ਆਖ ਰਿਹਾ ਹੈ ਕਰਮੋ ਮੁੜਾਈ ਸੰਗਰੂਰ, ਕਰਮੋ ਮੁੜਾਈ ਸੰਗਰੂਰ। ਤੁਰਦੀ ਤੁਰਦੀ ਪ੍ਰੀਤੋ ਦੇ ਕਦਮ ਠਠੰਬਰ ਗਏ। ਉਹ ਇੰਜ ਘਬਰਾ ਕੇ ਪਿਛਾਂ ਤੱਕੀ ਜਿਵੇਂ ਕਿਸੇ ਲੰਪਟ ਨੇ ਉਸਦਾ ਦੁਪੱਟਾ ਖਿੱਚਿਆ ਹੋਵੇ ਜਾਂ ਉਸਨੂੰ ਵੇਖਿਆ ਹੋਵੇ। ਉਸਨੇ ਵੇਖਿਆ ਦੋਵੇਂ ਉਹਦੇ ਪਿੱਛੇ ਪਿੱਛੇ ਤੁਰੇ ਆ ਰਹੇ ਸਨ, ਜਿਹੜੇ ਆਪਣੇ ਉੱਤੇ ਪ੍ਰੀਤੋ ਦੀ ਨਜ਼ਰ ਪੈਂਦਿਆਂ ਹੀ ਅੱਖਾਂ ਮਟਕਾਉਂਦੇ ਤੇ ਮੁੱਛਾਂ ਨੂੰ ਵੱਟ ਚਾੜਦੇ ਹੋਏ ਰਸਤਾ ਵਲਾ ਗਏ। ਝੱਟ ਕੁ ਉਵੇਂ ਹੀ ਪ੍ਰੀਤੋ ਖੜੋਤੀ ਉਹਨਾਂ ਨੂੰ ਜਾਂਦਿਆਂ ਦੀਆਂ ਪਿੱਠਾਂ ਵੇਖਦੀ ਰਹੀ, ਤੇ ਜਦ ਉਹ ਉਸ ਦੀਆਂ ਅੱਖਾਂ ਤੋਂ ਓਹਲੇ ਹੋ ਗਏ ਤਾਂ ਸਹਿਜ ਹੀ ਉਹਦਾ ਧਿਆਨ ਵੱਜ ਰਹੇ ਢੋਲ ਦੀ ਆਵਾਜ਼ ਵੱਲ ਪਰਤਿਆ। ਉਸਨੂੰ ਜਾਪਿਆ ਜਿਵੇਂ ਸੱਚੀ ਮੁੱਚੀ ਢੋਲ ਦੀ ਆਵਾਜ਼ ਉਹੀ ਵਾਕ ਬਣ ਕੇ ਪੁਲਾੜ 'ਚ ਗੂੰਜ ਰਹੀ ਹੈ, ਕਰਮੋ ਮੁੜਾ ਹੀ ਸੰਗਰੂਰ, ਕਰਮੋ ਮੁੜਾ ਹੀ ਸੰਗਰੂਰ। ਖੜੀ ਖੜੋਤੀ ਜਿਵੇਂ ਪ੍ਰੀਤੋ ਜ਼ਮੀਨ 'ਚ ਧੱਸਦੀ ਜਾ ਰਹੀ ਸੀ। ਕੀ ਇਹ ਜੁੜੀ ਹੋਈ ਭੀੜ ਢੋਲ ਵਜਾ ਵਜਾ ਕੇ ਲੋਕਾਂ ਨੂੰ ਦੱਸ ਰਹੀ ਹੈ ਜੋ ਉਹ ਕਰਮੋ ਜਿਹੜੀ ਇੱਕ ਦਿਨ ਇੱਥੋਂ ਉੱਦਲ ਗਈ ਸੀ ਉਹਦੀ ਧੀ ਦੇ ਰੂਪ 'ਚ ਬਦਲ ਮੁੜ ਕੇ ਆਈ ਹੈ?
ਦਾਢੀ ਹੀ ਔਖੀ ਬਿਤਾਈ ਪ੍ਰੀਤੋ ਨੇ ਰਾਤ। ਲਗਭਗ ਸਾਰੀ ਉਮਰ ਉਸ ਦੇ ਕੰਨਾਂ ਵਿੱਚ ਉਹੀ ਢੋਲ ਵਾਲੀ ਆਵਾਜ਼ ਗੂੰਜਦੀ ਰਹੀ। ਉਸ ਨੂੰ ਲੱਗਦਾ ਕਿ ਹੁਣ ਤਾਂ ਇੱਥੇ ਇੱਕ ਦਿਨ ਲਈ ਜਾਂ ਇੱਕ ਪਹਿਰ ਲਈ ਰਹਿਣਾ ਵੀ ਉਸ ਲਈ ਮੌਤ ਤੋਂ ਘੱਟ ਨਹੀਂ ਹੋਵੇਗਾ। ਦਿਲ ਹੀ ਦਿਲ ਵਿੱਚ ਉਹ ਆਪਣੇ ਭਗਵਾਨ ਨੂੰ ਪ੍ਰਾਰਥਨਾ ਕਰਦੀ ਰਹੀ, ਹੇ ਸੱਚਿਆ, ਮੈਨੂੰ ਕੱਢ ਇਸ ਕੁੰਭੀ ਨਰਕ ਵਿੱਚੋਂ, ਫਿਰ ਭਾਵੇਂ ਕਿਤੇ ਵੀ ਸੁੱਟ ਛੁੱਟੀ ਮੈਨੂੰ। ਪ੍ਰੀਤੋ ਲਈ ਇਸ ਵੇਲੇ ਠੀਕ ਅਰਥਾਂ ਵਿੱਚ ਜੇ ਕੋਈ ਭਗਵਾਨ ਹੈ ਸੀ ਤਾਂ ਅਰਜੀ ਦੇ ਜਵਾਬ ਵਿੱਚ ਆਉਣ ਵਾਲਾ ਕਾਗਜ਼ ਦਾ ਇੱਕ ਪੁਰਜਾ, ਜਿਸ ਨੂੰ ਉਡੀਕਦੀ ਉਡੀਕਦੀ, ਜਿਸ ਦੀ ਆਰਾਧਨਾ ਕਰਦੀ ਕਰਦੀ ਉਹ ਫਾਵੀ ਹੋ ਉੱਠੀ ਸੀ। ਲਗਭਗ ਸਮੁੱਚੀ ਰਾਤ ਉਸਨੇ ਬਿਤਾਈ, ਜਾਂ ਉਹੀ ਢੋਲ ਦੀਆਂ ਕਲਪਿਤ ਆਵਾਜ਼ਾਂ ਸੁਣਦਿਆਂ, ਜਾਂ ਆਪਣੇ ਭਗਵਾਨ ਦੀ ਪ੍ਰਾਪਤੀ ਲਈ ਪ੍ਰਾਰਥਨਾ ਕਰਦਿਆਂ। ਇੱਧਰ ਪ੍ਰੀਤੋ ਦਾ ਇਹ ਹਾਲ ਸੀ ਤੇ ਉੱਧਰ ਫਿਜ਼ਾ ਵਿੱਚ ਕੁਝ ਜ਼ਹਿਰੀਲੇ ਕਿਸਮ ਦੇ ਜਰਾਸੀਮ ਪੈਦਾ ਹੋ ਗਏ ਸਨ। ਗੁਨਾਹਗਾਰ ਪਤੀ ਤੇ ਬੇਗੁਨਾਹ ਪਤਨੀ ਦਾ ਸਾਥ ਉਸੇ ਤਰ੍ਹਾਂ ਹੁੰਦਾ ਹੈ ਜਿਵੇਂ ਸਰਕਸ ਦੇ ਰਿੰਗ ਮਾਸਟਰ ਅਤੇ ਪਾਲਤੂ ਜਾਨਵਰ ਦਾ। ਜਾਨਵਰ ਜਿਹੜਾ ਭਾਵੇਂ ਕਿੰਨਾ ਮੂੰਹ ਜ਼ੋਰ ਹੋਵੇ, ਹਿੰਸਕ ਹੋਵੇ, ਰਿੰਗ ਮਾਸਟਰ ਦੀ ਚਾਬਕ ਅੱਗੇ ਉਸਨੂੰ ਆਪਣੇ ਜਮਾਂਦਰੂ ਸੁਭਾਅ ਤੋਂ ਉਲਟ ਸਭ ਕੁਛ ਮੰਨਣਾ ਪੈਂਦਾ ਹੈ, ਸਭ ਕੁਛ ਕਰਨਾ ਪੈਂਦਾ ਹੈ। ਪਰ ਈਸ਼ਰ ਦਾਸ ਦੇ ਪਤੀ ਪੁਣੇ ਉੱਤੇ ਸ਼ਾਇਦ ਇਹ ਉਪਮਾ ਪੂਰੇ ਤੌਰ ਤੇ ਨਹੀਂ ਘਟਦੀ, ਭਾਵੇਂ ਕਿ ਮਾਮਲਾ ਇੱਥੇ ਵੀ ਗੁਨਾਹਗਾਰ ਅਤੇ ਬੇਗੁਨਾਹ ਵਾਲਾ ਹੀ ਸੀ। ਕਾਰਨ, ਈਸ਼ਰ ਦਾਸ ਗੁਨਾਹਗਾਰ ਹੁੰਦਿਆਂ ਹੋਇਆਂ ਵੀ ਸ਼ਰੀਫ ਗੁਨਾਹਗਾਰ ਹੈ ਅਤੇ ਦ੍ਰੋਪਦੀ ਮਾਸੂਮ ਹੁੰਦਿਆਂ ਹੋਇਆਂ ਵੀ ਸਮਝਦਾਰ ਮਾਸੂਮ, ਜਿਹੜੀ ਪਤੀ ਦੇ ਐਬਾਂ ਨੂੰ ਜਾਣਦੀ ਹੋਈ ਵੀ ਇਸ ਲਈ ਸਹਾਰਦੀ ਹੈ ਕਿ ਉਹ ਸਮਝਦਾਰ ਹੈ। ਇਸ ਤਰ੍ਹਾਂ ਉਸਦਾ ਪਤੀ ਆਪਣੀ ਸਾਥਣ ਦੀ ਤਲਖ ਮਿਜ਼ਾਜ ਨੂੰ ਸਮਝਦਾ ਹੋਇਆ ਇਸ ਲਈ ਸਹਾਰਦਾ ਹੈ ਕਿ ਉਹ ਸ਼ਰੀਫ ਹੈ। ਗੋਇਆ ਗ੍ਰਹਿਸਥ ਗੱਡੀ ਨੂੰ ਚਲਾਉਣ ਵਾਲੇ ਦੋਵੇਂ ਬੈਲ ਇੱਕ ਦੂਜੇ ਤੋਂ ਵਿਪਰੀਤ ਸੁਭਾਵਾਂ ਤੇ ਆਦਤਾਂ ਦੇ ਮਾਲਕ ਹੁੰਦੇ ਹਨ ਤੇ ਇੱਕ ਦੂਜੇ ਨੂੰ ਬਰਦਾਸ਼ਤ ਕਰਦੇ ਹੋਏ ਜੁੱਲੇ ਵਿੱਚ ਸਿਰ ਦਿੱਤੀ ਚਲੀ ਆ ਰਹੇ ਨੇ, ਇਸ ਲਈ ਜੋ ਗੱਡਾ ਚਾਲੂ ਰਹਿ ਸਕੇ, ਚੱਲਦਾ ਚੱਲਦਾ ਕਿਤੇ ਰੁਕ ਨਾ ਜਾਵੇ। ਚਿਰ ਰੋਗੀ ਬੰਦਾ ਉਂਝ ਹੀ ਖਿਜੂ ਤੇ ਸੜਿਆਲ ਹੋ ਜਾਂਦਾ ਹੈ, ਫਿਰ ਉਹ ਚਿਰ ਇੰਨਾ ਚਿਰ ਰੋਗੀ ਤੀਵੀਂ ਜਿਸਦੀ ਬਿਮਾਰੀ ਦਾ ਕਾਰਨ ਹੀ ਪ੍ਰਤੱਖ ਜਾਂ ਅਪ੍ਰਤੱਖ ਤੌਰ ਤੇ ਉਹਦਾ ਪਤੀ ਹੋਵੇ, ਉਹਦੀ ਕੀ ਹਾਲਤ ਹੁੰਦੀ ਹੋਵੇਗੀ ਜਿਸਦਾ ਜਿੰਦਾ ਜਾਗਦਾ ਪ੍ਰਮਾਣ ਹੈ ਇਸ ਘਰ ਦੀ ਮਾਲਕਣ ਬੀਬੀ ਦ੍ਰੋਪਦੀ। ਐਨੀ ਦਿਨੀ ਦ੍ਰੋਪਦੀ ਦੀ ਬਿਮਾਰੀ ਭਾਵੇਂ ਸਹਿ ਸੁਭਾਅ ਹੀ ਵਧੀ ਹੋਵੇ, ਪਰ ਸਭਨਾਂ ਦਾ 100% ਵਿਸ਼ਵਾਸ ਸੀ ਕਿ ਇਹ ਸਭ ਪ੍ਰੀਤੋ ਦੀ ਆਮਦ ਕਰਕੇ ਹੋਇਆ ਹੈ। ਜਿਉਂ ਹੀ ਪ੍ਰੀਤੋ ਉਹਦੀ ਨਜ਼ਰੀ ਪੈ ਜਾਂਦੀ, ਉਹ ਇੱਕਦਮ ਉਤੇਜਿਤ ਹੋ ਉੱਠਦੀ। ਉਸਦਾ ਖਿਆਲ ਸੀ ਇਹੋ ਉਤੇਜਨਾ ਦਿਲ ਦਾ ਦੌਰਾ ਬਣ ਕੇ ਉਸ ਉੱਤੇ ਹੱਲਾ ਬੋਲ ਦਿੰਦੀ। ਇਸ ਕੁੱਲ ਕਲੰਕਣੀ ਨੂੰ ਕਿਹੜੇ ਢੰਗ ਨਾਲ ਦਫ਼ਾ ਕੀਤਾ ਜਾਵੇ, ਪਤੀ ਪਤਨੀ ਇਸ ਵਿਸ਼ੇ ਉੱਤੇ ਕਾਫ਼ੀ ਬਹਿਸਾਂ ਕਰ ਚੁੱਕੇ ਸਨ, ਕਾਫ਼ੀ ਖਬੜਾ ਖੁਬੜੀ ਹੋਈ। ਛੇਕੜ ਈਸ਼ਰ ਦਾਸ ਨੇ ਇਸ ਮੁਸ਼ਕਿਲ ਦਾ ਹੱਲ ਪਤਨੀ ਅੱਗੇ ਪੇਸ਼ ਕੀਤਾ ਹੋਵੇ, ਨਾ ਤਾਂ ਇਸ ਨੂੰ ਕਿਸੇ ਸਕੂਲ ਵਿੱਚ ਉਸਤਾਨੀ ਲਵਾ ਦਿੱਤਾ ਜਾਵੇ। ਤਜਵੀਜ਼ ਦੇ ਤੌਰ ਤੇ ਦ੍ਰੋਪਦੀ ਨੂੰ ਇਹ ਚੀਜ਼ ਪਸੰਦ ਆਈ, ਪਰ ਇਸ ਵਿੱਚ ਸਫਲਤਾ ਮਿਲਣ ਦੀ ਆਸ ਉਸਨੂੰ ਉੱਕਾ ਨਹੀਂ ਸੀ। ਤਾਈਏ ਤਾਂ ਪੈਂਦੀ ਸੱਟੇ ਉਹ ਕਹਿ ਉੱਠੀ ਸੀ, ਕਿਹੜਾ ਖੋਤੇ ਦਾ ਪੋਤਰਾ ਇਸ ਭੂਤਨੀ ਨੂੰ ਨੌਕਰੀ ਲਈ ਬੈਠਾ ਹੋਵੇਗਾ। ਉੱਤਰ ਵਿੱਚ ਜਦੋਂ ਪਤੀ ਨੇ ਭਰੋਸਾ ਦਵਾਇਆ ਕਿ ਉਸ ਦੀ ਪਹੁੰਚ ਕਾਫ਼ੀ ਲੰਮੀ ਹੈ, ਜ਼ਰੂਰ ਉਹ ਪ੍ਰੀਤੋ ਨੂੰ ਕਿਤੇ ਨਾ ਕਿਤੇ ਅੜਾ ਦੇਵੇਗਾ, ਤਾਂ ਦ੍ਰੋਪਦੀ ਦੇ ਦਿਲ ਨੂੰ ਰਤਾ ਮਸਾ ਧਰਵਾਸ ਹੋਈ। ਕਦੋਂ ਪਤੀ ਦੇਵਤਾ ਦਾ ਦਿੱਤਾ ਹੋਇਆ ਆਸ਼ਵਾਸਨ ਫਲਦਾ ਹੈ, ਇਹ ਪ੍ਰਸ਼ਨ ਦ੍ਰੋਪਦੀ ਨੂੰ ਹਰ ਵੇਲੇ ਪਰੇਸ਼ਾਨ ਰੱਖਦਾ। ਜਦੋਂ ਵੀ ਉਸ ਦਾ ਪਤੀ ਘਰ ਆਉਂਦਾ, ਉਸ ਵੱਲੋਂ ਇਹੋ ਪਹਿਲਾ ਸਵਾਲ ਹੁੰਦਾ, ਬਣਿਆ ਕੁਝ? ਤੇ ਜਵਾਬ ਵਿੱਚ ਈਸ਼ਰ ਦਾਸ ਪੂਰੇ ਆਸ਼ਾ ਦੇ ਰੰਗ 'ਚ ਕਹਿੰਦਾ, ਅਰਜੀ ਭੇਜੀ ਹੋਈ ਹੈ, ਨਾਲੇ ਸਿਫਾਰਿਸ਼ ਵੀ, ਅੱਜ ਭਲਕੇ ਹੀ ਨਿਯੁਕਤੀ ਹੋਈ ਸਮਝ। ਪਰ ਦਿਲੋਂ ਉਹ ਕਾਫ਼ੀ ਡਾਵਾਂਡੋਲ ਸੀ ਕਿ ਜੇ ਉੱਥੇ ਕੰਮ ਨਾ ਬਣਿਆ ਫਿਰ। ਪ੍ਰੀਤੋ ਜੇ ਗਊ ਬੱਕਰੀ ਹੁੰਦੀ ਤਾਂ ਪਹਿਲੇ ਹੀ ਦਿਨ ਉਸਨੂੰ ਕਿੱਲੇ ਤੋਂ ਖੋਲ੍ਹ ਕੇ ਭਾਵੇਂ ਕਿਸੇ ਦੇ ਵੀ ਹੱਥ 'ਚ ਫੜਾ ਦਿੰਦਾ, ਜਦਕਿ ਉਹ ਆਪ ਵੀ ਕੁਝ ਘੱਟ ਦੁਖੀ ਨਹੀਂ ਸੀ ਪ੍ਰੀਤੋ ਦੇ ਇੱਥੋਂ ਹੋਣ ਕਰਕੇ। ਪਰ ਕਿੱਕਣ ਉਹ ਉਸਨੂੰ ਗੁੱਤੋਂ ਧੋ ਕੇ ਘਰ ਤੋਂ ਬਾਹਰ ਪਟਕ ਦੇਵੇ? ਉਸਨੇ ਇੰਜ ਕੀਤਿਆਂ ਜੇ ਪ੍ਰੀਤੋ ਕਿਸੇ ਲੁੱਚੇ ਬਦਮਾਸ਼ ਦੇ ਢਹੇ ਚੜ ਗਈ ਤਾਂ ਮੰਦਾ ਕੁੱਤਾ ਖਸਮੇ ਗਾਲ ਵਾਲੀ ਗੱਲ ਹੋ ਜਾਵੇਗੀ ਤੇ ਭੱਸੜ ਉਹਦੇ ਹੀ ਸਿਰ ਤੇ ਭੰਨਿਆ ਜਾਵੇਗਾ ਮੁੜ ਖਿੜ ਕੇ। ਕਈ ਦਿਨਾਂ ਤੱਕ ਇਹੋ ਚੱਲਦਾ ਰਿਹਾ, ਉਧਰੋਂ ਇਸਰਾਰ ਇਧਰੋਂ ਇਕਰਾਰ। ਜੇ ਛੇਕੜ ਦ੍ਰੋਪਦੀ ਦੇ ਸਬਰ ਦਾ ਪਿਆਲਾ ਇੱਕ ਦਿਨ ਛਲਕ ਹੀ ਪਿਆ ਤੇ ਉਹ ਬੋਲੀ, ਕੰਨ ਖੋਲ ਕੇ ਸੁਣ ਲਓ ਮੇਰੀ ਗੱਲ, ਮੈਥੋਂ ਨੀ ਜੇ ਹੋਰ ਜੇਰਾ ਹੁੰਦਾ, ਜੇ ਨਹੀਂ ਤੁਹਾਤੋਂ ਆਪਣੀ ਉਸ ਹੇਜਲੀ ਦਾ ਵਿਛੋੜਾ ਸਿਹਾ ਜਾਂਦਾ ਤਾਂ 8 ਵਾਰੀ ਦੇ ਵਿੱਚ ਮੇਰੀ ਅਰਥੀ ਇਸ ਘਰ ਚੋਂ ਨਿਕਲ ਕੇ ਰਹੇਗੀ। ਚੇਤਾਵਨੀ ਨਹੀਂ, ਇੱਕ ਤਰ੍ਹਾਂ ਦਾ ਅਲਟੀਮੇਟਮ ਸੀ ਇਹ, ਜਿਸ ਨੂੰ ਸੁਣ ਕੇ ਕੱਚੀਆਂ ਤਰੇਲੀਆਂ ਛੁੱਟ ਪਈਆਂ ਈਸ਼ਰ ਦਾਸ ਨੂੰ। ਨਾਲ ਹੀ ਉਸ ਦਾ ਦਿਲ ਛਿੱਥਾ ਪੈ ਗਿਆ। ਉਸ ਦੀ ਪਤਨੀ ਨੇ ਮਰਨਾਊ ਹਾਲਤ ਤੱਕ ਬਿਮਾਰ ਨਾ ਹੁੰਦੀ ਤਾਂ ਸੰਭਵ ਸੀ ਕਿ ਇਹ ਛਿੱਥਾਪਣਾ ਅੱਗ ਦੇ ਅੰਗਿਆਰੇ ਬਣ ਕੇ ਦ੍ਰੋਪਦੀ ਉੱਤੇ ਵਰ ਪੈਂਦਾ। ਕੀ ਉਹ ਨਹੀਂ ਸੀ ਜਾਣਦਾ ਕਿ ਉਹਦਾ ਇੰਨਾ ਕਰਨਾ ਮੋਏ ਨੂੰ ਮਾਰਨ ਵਾਲਾ ਸਾਬਿਤ ਹੋਵੇਗਾ?
ਮਾਮਲਾ ਇਸ ਮੁਹੱਲੇ ਤੇ ਜਾ ਪਹੁੰਚਿਆ ਜਿਸ ਤੋਂ ਜਾਪਦਾ ਸੀ ਕਿ ਘਰ ਵਿੱਚ ਕੋਈ ਨਾ ਕੋਈ ਨਵੀਂ ਦੁਰਘਟਨਾ ਹੋ ਕੇ ਰਹੇਗੀ। ਪਰ ਕੁਦਰਤ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਜਿਸ ਰਾਤ ਪਤੀ ਪਤਨੀ ਵਿੱਚ ਉਪਰੋਕਤ ਦੁਖਦਾਈ ਬਹਿਸ ਹੋਈ ਉਸ ਤੋਂ ਅਗਲੇ ਦਿਨ ਪ੍ਰੀਤੋ ਦਾ ਨਿਯੁਕਤੀ ਪੱਤਰ ਆ ਪਹੁੰਚਿਆ। ਪ੍ਰੀਤੋ ਨੂੰ ਜਦ ਆਪਣੀ ਭਾਗਸ਼ਾਲਤਾ ਬਾਰੇ ਪਤਾ ਚੱਲਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਪਾਰਾਵਾਰ ਨਾ ਰਿਹਾ। ਆਪਣੇ ਦੇਵਤਾ ਸਰੂਪ ਮਾਮੇ ਦੇ ਧੰਨਵਾਦ ਵਿੱਚ ਉਸ ਦਾ ਰੋਮ ਰੋਮ ਪੁਲਕਿਤ ਹੋ ਉੱਠਿਆ। ਸਾਕਸ਼ਾਤ ਰੂਪ ਵਿੱਚ ਪਰਮਾਤਮਾ ਉਸ ਨਿਯੁਕਤੀ ਪੱਤਰ ਨੂੰ ਪ੍ਰਾਪਤ ਕਰਕੇ ਜਿਵੇਂ ਉਸ ਨੂੰ ਕਰੋੜਾਂ ਜਨਮਾਂ ਦੇ ਪੁੰਨਾਂ ਦਾ ਫਲ ਮਿਲ ਗਿਆ। ਦ੍ਰੋਪਦੀ ਨੇ ਜਦ ਇਹ ਖੁਸ਼ਖਬਰੀ ਸੁਣੀ ਤਾਂ ਖੁਸ਼ੀ ਨਾਲ ਇੱਕ ਤੋਂ ਚਾਰ ਹੋ ਗਈ। ਉਸ ਦੇ ਰਵੱਈਏ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ ਗਿਆ, ਜਿਸ ਦਾ ਪ੍ਰਮਾਣ ਇਹੋ ਸੀ ਕਿ ਅਗਲੇ ਦਿਨ ਜਦੋਂ ਪ੍ਰੀਤੋ ਦੇ ਤੁਰਨ ਦੀ ਤਿਆਰੀ ਹੋਈ ਤਾਂ ਉਸਨੇ ਨੌਕਰਾਣੀ ਨੂੰ ਸੱਦ ਕੇ ਹੁਕਮ ਦਿੱਤਾ, ਬਸੰਤੀਏ, ਕੁੜੀ ਵਿਚਾਰੀ ਨੇ ਓਪਰੇ ਥਾਂ ਜਾਣਾ ਹੈ, ਉਹਦੇ ਵਰਤਣ ਵਾਲੀ ਹਰ ਚੀਜ਼ ਦਾ ਧਿਆਨ ਇਕੱਠੀ ਕਰਕੇ ਰੱਖ ਦੇ, ਕੋਈ ਚੀਜ਼ ਨਾ ਭੁੱਲੀ, ਬਿਸਤਰਾ, ਲੋੜੀਂਦਾ ਭਾਂਡਾ ਟਿੰਡਾ, ਇੱਕ ਅੱਧੀ ਲੋਈ ਕੰਬਲ ਤੇ ਨਾਲੇ। ਇਸ ਤੋਂ ਬਾਅਦ ਮਾਲਕਣ ਦੇ ਆਦੇਸ਼ ਅਨੁਸਾਰ ਬਸੰਤੀ ਨੇ ਸਾਰਾ ਕੁਝ ਬੰਨ ਸਵਾਰ ਕੇ ਟਿਚਨ ਕਰ ਦਿੱਤਾ, ਜਿਹੜਾ ਇੱਕ ਟਰੰਕ ਇੱਕ ਬਿਸਤਰੇ ਤੇ ਇੱਕ ਅਧਵਾੜ ਜਿਹੀ ਬੋਰੀ ਦੇ ਰੂਪ ਵਿੱਚ ਬੱਝਿਆ ਪਿਆ ਸੀ। ਲਾਲਾ ਈਸ਼ਰਦਾਸ ਨੇ ਆਪ ਨਾਲ ਜਾ ਕੇ ਪ੍ਰੀਤੋ ਨੂੰ ਗੱਡੀ ਚੜਾਇਆ। ਟਿਕਟ ਕੋਲੋਂ ਲੈਣ ਤੋਂ ਛੁੱਟ ਉਸ ਦੀ ਪੂਣੀ ਕੀਤੇ ਹੋਏ ਕੁਝ ਕਰੰਸੀ ਨੋਟ ਵੀ ਉਸਨੇ ਪ੍ਰੀਤੋ ਦੀ ਮੁੱਠੀ ਵਿੱਚ ਫੜਾ ਦਿੱਤੇ। ਬਥੇਰੀਆਂ ਪ੍ਰੀਤੋ ਦਿਲ ਨੂੰ ਧਰਵਾਸਾਂ ਦਿੰਦੀ ਸੀ ਕਿ ਉਸ ਲਈ ਤਾਂ ਸਾਰੀ ਦੁਨੀਆਂ ਹੀ ਪਰਾਈ ਹੈ, ਪਹਿਲੀ ਕੀ, ਦੂਜੀ ਕੀ ਤੇ ਤੀਜੀ ਕੀ। ਫੇਰ ਵੀ ਨਾਨਕੀ ਘਰੋਂ ਨਿਕਲ ਕੇ ਇਸ ਓਪਰੇ ਸ਼ਹਿਰ ਵਿੱਚ ਕੱਲੀਕਾਰੀ ਦਾ ਜਾ ਕੇ ਟਿਕਣਾ ਉਸਨੂੰ ਖਾਸਾ ਔਖਾ ਜਾਪਿਆ। ਰੇਲ ਦਾ ਸਫ਼ਰ ਉਸਨੇ ਇਹਨਾਂ ਹੀ ਗੋਤਿਆਂ ਵਿੱਚ ਬਿਤਾਇਆ। ਸਕੂਲ ਪ੍ਰਾਈਵੇਟ ਸੀ ਤੇ ਪੜ੍ਹਾਈ ਮਿਡਲ ਤੱਕ। ਪੜ੍ਹਾਈ ਤੋਂ ਛੁੱਟ ਕੁੜੀਆਂ ਲਈ ਸਿਲਾਈ ਕਢਾਈ ਆਦਿ ਦਾ ਪ੍ਰਬੰਧ ਵੀ ਸੀ ਤੇ ਫੀਸ ਮਾਮੂਲੀ, ਜਿਸ ਕਰਕੇ ਵਿਦਿਆਰਥਣਾਂ ਦੀ ਗਿਣਤੀ ਕਾਫੀ ਸੀ। ਵੱਡੇ ਸਾਰੇ ਇੱਕ ਵਲਗਣ ਵਿੱਚ ਘਿਰਿਆ ਹੋਇਆ ਇਹ ਸਕੂਲ ਤੇ ਸ਼ਹਿਰ ਦੀ ਸੰਘਣੀ ਵਸੋਂ ਤੋਂ ਜ਼ਰਾ ਪਸੀਤਾ। ਇਮਾਰਤ ਇਸਦੀ ਕੋਈ ਸਕੂਲਾਂ ਵਰਗੀ ਨਹੀਂ ਸੀ। ਇੱਕੋ ਪਲਾਂਗ ਵਿੱਚ ਬਣੇ ਹੋਏ ਕੱਚੀਆਂ ਪੱਕੀਆਂ ਇੱਟਾਂ ਦੇ 5-6 ਕਮਰੇ, ਸੋ ਵੀ ਐਵੇਂ ਚਲਾਊ ਜਿਹੇ। ਅਲਬੱਤਾ ਹੈੱਡ ਮਿਸਟਰੈਸ ਦਾ ਨਿਵਾਸ ਜ਼ਰਾ ਹਛੇਰੀ ਕਿਸਮ ਦਾ ਸੀ। ਖੁੱਲ੍ਹੇ ਵਿਹੜੇ ਵਿੱਚ 5-7 ਦਰਖਤ ਵੀ ਹੈ ਸਨ, ਜਿਸ ਕਰਕੇ ਲੋੜ ਤੇ ਰੁੱਤ ਅਨੁਸਾਰ ਉਹਨਾਂ ਦੀ ਛਾਵੇਂ ਅਕਸਰ ਕਲਾਸਾਂ ਲੱਗਦੀਆਂ ਰਹਿੰਦੀਆਂ ਸਨ। ਸਕੂਲ ਰੋਪੀ ਇਸ ਕਿਸ਼ਤੀ ਦਾ ਮਲਹਾ ਕਹਿ ਲਓ, ਭਾਵੇਂ ਕਰਤਾ ਧਰਤਾ ਕਹਿ ਲਓ ਅਥਵਾ ਮੈਨੇਜਿੰਗ ਕਮੇਟੀ, ਇੱਕੋ ਵਿਅਕਤੀ ਸੀ, ਹੈੱਡ ਮਿਸਟਰੈਸ ਸ਼੍ਰੀਮਤੀ ਗੰਗਾ ਦੇਵੀ, ਜਾਂ ਜੇ ਸਕੂਲ ਨੂੰ ਇੱਕ ਫਰਮ ਸਮਝ ਲਿਆ ਜਾਵੇ ਤਾਂ ਉਸ ਦੀ ਪ੍ਰੋਪਰਾਈਟਰ। ਉਮਰ ਦੇ ਪੱਖੋਂ ਵੱਡੇ ਭੈਣ ਜੀ ਅਰਥਾਤ ਬੀਬੀ ਗੰਗਾ ਦੇਵੀ ਭਾਵੇਂ ਅਧਖੜਾਂ ਵਿੱਚ ਗਿਣੀ ਜਾਵੇ, ਪਰ ਉਸ ਦੀ ਰਹਿਣੀ ਬਹਿਣੀ ਨੂੰ ਵੇਖ ਕੇ ਉਸਨੂੰ ਖੋੜਸੀ ਕਹਿਣਾ ਬਣਦਾ ਸੀ। ਸਵੇਰ ਵੇਲੇ ਸਕੂਲ ਵਿੱਚ ਆਉਂਦੀ ਤਾਂ ਰੇਸ਼ਮੀ ਸਾੜੀ 'ਚ ਝਮ ਝਮ ਕਰਦੀ, ਦੁਪਹਿਰੇ ਦੇਖੋ ਤਾਂ ਪੂਰੀ ਯੂਰੋਪੀਅਨ, ਸ਼ਾਮੀ ਸੈਰ ਸਪਾਟੇ ਨਿਕਲਦੀ ਤਾਂ ਪੂਰੀ ਤੌਰ ਤੇ ਖੱਦਰ ਪੋਸ਼। ਵੱਡੇ ਭੈਣ ਜੀ ਦਾ ਸਰੀਰ ਜਿੰਨਾ ਲਚਕੀਲਾ ਹੈ, ਦਿਲ ਓਨਾ ਹੀ ਕਰੜਾ। ਕਿਸੇ ਉੱਤੇ ਜੇ ਕਰੋਪਵਾਨ ਹੋ ਜਾਏ ਤਾਂ ਉਸਨੂੰ ਜਹੰਨਮ ਰਸੀਦ ਕਰਕੇ ਹੀ ਛੱਡੇਗੀ, ਤੇ ਜੇ ਕਿਸੇ ਤੇ ਦਿਆਲੂ ਹੋ ਗਈ ਤਾਂ ਉਸਦਾ ਬੇੜਾ ਪਾਰ। ਉਸਤਾਣੀਆਂ ਤੋਂ ਲੈ ਕੇ ਵਿਦਿਆਰਥਣਾਂ ਤੱਕ ਉਸਦਾ ਲੋਹਾ ਮੰਨਦੀਆਂ ਹਨ। ਇਸ ਲੇਖੇ ਪ੍ਰੀਤੋ ਨੂੰ ਖੁਸ਼ਕਿਸਮਤ ਹੀ ਕਹਿਣਾ ਚਾਹੀਦਾ ਹੈ ਕਿ ਹੈੱਡ ਮਿਸਟਰੈਸ ਨੇ ਉਸ ਨਾਲ ਦੂਜੀ ਕਿਸਮ ਦਾ ਵਰਤੋਂ ਹੀ ਕੀਤਾ ਤੇ ਚੰਗੇ ਆਦਰ ਭਾਅ ਨਾਲ ਪੇਸ਼ ਆਈ। ਇਸ ਤੋਂ ਵੱਧ ਮਿਹਰਬਾਨੀ ਹੋਰ ਕੀ ਹੋ ਸਕਦੀ ਸੀ? ਪ੍ਰੀਤੋ ਦੀ ਰਿਹਾਇਸ਼ ਲਈ ਅਗੇਤੇ ਹੀ ਮਾੜੇ ਮੋਟੇ ਥਾਂ ਦਾ ਵੀ ਉਹਨੇ ਪ੍ਰਬੰਧ ਕਰ ਰੱਖਿਆ ਸੀ। ਇਦੋਂ ਵੀ ਵੱਡੀ ਗੱਲ ਇਹ ਕਿ ਪ੍ਰੀਤੋ ਦੀ ਤਾਲੀਮੀ ਕਾਬਲੀਅਤ ਜਿੰਨੀ ਨਿਗੁਣੀ ਸੀ, ਓਨੀ ਨਿਗੁਣੀ ਉਹਦੀ ਤਨਖਾਹ ਨਹੀਂ ਸੀ, 70 ਰੁਪਏ। ਪ੍ਰੀਤੋ ਜਿਹੜੀ 70 ਛੱਡ ਕੇ 30 ਲੈ ਕੇ ਵੀ ਕੰਮ ਕਰਨ ਨੂੰ ਕਾਹਲੀ ਸੀ, ਇੰਨੀ ਵੱਡੀ ਤਨਖਾਹ ਪਾ ਕੇ ਉਹ ਧੰਨ ਧੰਨ ਕਿਉਂ ਨਾ ਹੋ ਉੱਠਦੀ? ਪਹਿਲਾਂ ਜੇ ਨਿਰੀ ਆਪਣੇ ਮਾਮੇ ਦੇ ਉਪਕਾਰਾਂ ਹੇਠ ਦਬੀ ਹੋਈ ਸੀ ਤਾਂ ਹੁਣ ਇੱਕ ਉਹਤੋਂ ਵੀ ਵੱਡੀ ਉਪਕਾਰਨ ਦੀ ਕਿਰਪਾ ਪਾਤਰ ਬਣ ਗਈ। ਜਿਉਂ ਹੀ ਪ੍ਰੀਤੋ ਨੇ ਆਪਣੀ ਡਿਊਟੀ ਸੰਭਾਲੀ ਕਿ ਖੁਸ਼ੀ ਦੇ ਮਾਰੇ ਉਹ ਖਿੜ ਉੱਠੀ। ਇੰਨਾ ਵੱਡਾ ਰੁਤਬਾ, ਐਡਾ ਭਾਰੀ ਸਨਮਾਨ, ਕਿੱਥੇ ਇੱਕ ਅਸਲੋਂ ਹੀ ਗੁਆਤੀ ਕੁੜੀ ਪ੍ਰੀਤੋ ਨੇ, ਕਿੱਥੇ ਸਕੂਲ ਦੀ ਅਧਿਆਪਿਕਾ ਮਿਸ ਪ੍ਰੀਤਮ। ਕਦੀ ਉਸ ਦੇ ਗੁਮਾਨ ਵਿੱਚ ਵੀ ਨਹੀਂ ਸੀ ਆਇਆ ਹੋਣਾ ਇਹ ਪਰਿਵਰਤਨ। ਉਸ ਨੂੰ ਜਾਪਿਆ ਜਿਵੇਂ ਹੁਣ ਤੋਂ ਪਹਿਲਾਂ ਤਾਂ ਜੂਨ ਹੀ ਕੱਟਦੀ ਸੀ, ਸਰੀਰ ਦਾ ਭਾਰ ਹੀ ਢੋਂਦੀ ਰਹੀ। ਮਕਾਨ ਜ਼ਰਾ ਇਕੱਲ ਵਾਂਝੇ ਕਰਕੇ ਸੀ ਤੇ ਅਧੂਰਾ ਜਿਹਾ, ਪਰ ਪ੍ਰੀਤੋ ਦੀ ਰਿਹਾਇਸ਼ ਲਈ ਉਹ ਕਾਫੀ ਸੀ। ਕਿਸੇ ਸਰਕਾਰੀ ਮੁਲਾਜ਼ਮ ਨੇ ਜੇ ਹੁਣੇ ਹੁਣੇ ਇਮਾਰਤ ਦਾ ਕੰਮ ਛੋਹਿਆ ਸੀ, ਪਰ ਬਦਕਿਸਮਤੀ ਨੂੰ ਵਿਚਾਰਾ ਰਿਸ਼ਵਤ ਲੈਣ ਦੇ ਦੋਸ਼ ਵਿੱਚ ਫੜਿਆ ਗਿਆ ਤੇ 3 ਸਾਲਾਂ ਲਈ ਜੇਲ੍ਹ ਭੇਜ ਦਿੱਤਾ ਗਿਆ, ਜਿਸ ਕਰਕੇ ਉਸਾਰੀ ਦਾ ਕੰਮ ਕੇਵਲ ਬਾਹਰਲੀ 4 ਦੀਵਾਰੀ ਤੇ ਅੰਦਰਲੇ 2-2.5 ਕਮਰਿਆਂ ਉੱਤੇ ਹੀ ਠੱਪ ਹੋ ਗਿਆ, ਸੋ ਵੀ ਬਿਨਾਂ ਪਲਸਤਰ ਆਦਿ ਤੋਂ। ਕਿਰਾਇਆ ਮਾਮੂਲੀ ਸੀ, ਕੁੱਲ 10 ਰੁਪਏ। ਇਸ ਨੂੰ ਵੱਡੇ ਭੈਣ ਜੀ ਦੇ ਅਸਰ ਰਸੂਖ ਦੀ ਕਰਾਮਾਤ ਸਮਝਿਆ ਜਾਵੇ, ਭਾਵੇਂ ਮਾਲਕ ਮਕਾਨ ਦੀ ਪਤਨੀ ਦੀ ਸਿਆਣਪ ਕਿ ਕਿਰਾਏਦਾਰ ਵਸਾਣ ਕਰਕੇ ਉਸਨੂੰ ਕੋਈ ਚੌੜਾ ਚੌਂਕੀਦਾਰ ਰੱਖਣ ਦਾ ਵਾਧੂ ਖਰਚ ਨਹੀਂ ਸੀ ਬਰਦਾਸ਼ਤ ਕਰਨਾ ਪੈਂਦਾ। ਇਸ ਤੋਂ ਵੱਧ ਕੇ ਵੱਡੇ ਭੈਣ ਜੀ ਨੇ ਜਿਹੜੀ ਮਿਹਰਬਾਨੀ ਪ੍ਰੀਤੋ ਅਰਥਾਤ ਮਿਸ ਪ੍ਰੀਤਮ ਉੱਤੇ ਕੀਤੀ ਸੀ,
ਉਹ ਇਹ ਕਿ ਕੰਮ ਧੰਦੇ ਵਿੱਚ ਉਹਦਾ ਹੱਥ ਵਟਾਉਣ ਲਈ ਆਪਣੀ ਨੌਕਰਾਣੀ ਨੂੰ ਕਹਿ ਦਿੱਤਾ ਸੀ। ਪ੍ਰੀਤੋ ਜਦੋਂ ਮਿਸ ਪ੍ਰੀਤਮ ਦੇ ਰੂਪ ਵਿੱਚ ਸਕੂਲ ਪਹੁੰਚੀ ਤਾਂ ਆਪਣੇ ਸੁਭਾਗ ਨਾਲ ਸੁਲਹਾਉਂਦੀ ਹੋਈ ਨਹੀਂ ਸੀ ਰੱਜਦੀ। ਇਹ ਗੱਲ ਵੱਖਰੀ ਹੈ ਕਿ ਸਕੂਲ ਦੀਆਂ ਕੁਝ ਚੁਸਤ ਚਲਾਕ ਤੇ ਚਟਕ ਮਟਕ ਵਾਲੀਆਂ ਉਸਤਾਨੀਆਂ ਦੇ ਟੱਕਰ 'ਚ ਉਹ ਹਰ ਪੱਖੋਂ ਆਪਣੇ ਆਪ ਨੂੰ ਛੋਟਾ ਮਹਿਸੂਸ ਕਰ ਰਹੀ ਸੀ ਤੇ ਛੁੱਟਪਣ ਦਾ ਅਹਿਸਾਸ ਉਹਦੇ ਲਈ ਸੰਕਟ ਪੈਦਾ ਕਰ ਰਿਹਾ ਸੀ। ਪਰ ਉਹਨੇ ਸੋਚਿਆ ਇਹ ਤਾਂ ਪਹਿਲ ਪਲਾਰੀ ਹੁੰਦਾ ਹੀ ਹੈ, ਇਸ ਉੱਤੇ ਉਹ ਛੇਤੀ ਹੀ ਕਾਬੂ ਪਾ ਲਵੇਗੀ। ਨਾਲੇ ਹੁਣ ਜਦਕਿ ਸਕੂਲ ਦੀ ਕਰਤਾ ਧਰਤਾ ਵੱਡੇ ਭੈਣ ਜੀ ਦੇ ਮੁਤਾਬਿਕ ਸਾਇਆ ਉਸਦੇ ਸਿਰ ਤੇ ਮੌਜੂਦ ਹੈ, ਉਸਨੂੰ ਉੱਕਾ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ। ਸਕੂਲ ਵਿੱਚ ਪ੍ਰਵਿਸ਼ਟ ਹੁੰਦਿਆਂ ਹੀ ਵੱਡੇ ਭੈਣ ਜੀ ਉਸਨੂੰ ਸਟਾਫ ਰੂਮ 'ਚ ਆਪਣੇ ਨਾਲ ਲੈ ਗਏ ਜਿੱਥੇ ਦੂਸਰੀਆਂ ਉਸਤਾਨੀਆਂ ਪਹਿਲਾਂ ਤੋਂ ਹੀ ਮੌਜੂਦ ਸਨ। ਇਸ ਤੋਂ ਪ੍ਰਤੱਖ ਲੱਗਦਾ ਸੀ ਕਿ ਇਹ ਇਕੱਤਰਤਾ ਅੱਜ ਨਵੀਂ ਉਸਤਾਨੀ ਦੀ ਇੰਟਰੋਡਕਸ਼ਨ ਲਈ ਸੱਦੀ ਗਈ ਹੈ। ਵੱਡੇ ਭੈਣ ਜੀ ਨਾਲ ਨਵੇਂ ਭੈਣ ਜੀ ਦਾ ਆਗਮਨ ਹੁੰਦਿਆਂ ਹੀ ਸਭਨਾਂ ਨੇ ਖੜਿਆ ਹੋ ਕੇ ਹੱਥ ਜੋੜ ਕੇ ਸਵਾਗਤ ਕੀਤਾ ਤੇ ਫਿਰ ਉਹਨਾਂ ਨੇ ਪੂਰੇ ਸਤਿਕਾਰ ਨਾਲ ਦੋਹਾਂ ਨੂੰ ਕੁਰਸੀਆਂ ਤੇ ਬਿਠਾਇਆ ਜਿਹੜੀਆਂ ਖਾਸ ਤੌਰ ਤੇ ਉਹਨਾਂ ਲਈ ਰਾਖਵੀਆਂ ਸਨ। ਸਭੇ ਜਗਿਆਸਾ ਨਾਲ ਕਿਸੇ ਹੱਦ ਤੱਕ ਈਰਖਾ ਭਰੀਆਂ ਨਜ਼ਰਾਂ ਨਾਲ ਮਿਸ ਪ੍ਰੀਤਮ ਵੱਲ ਇੰਝ ਤੱਕ ਰਹੇ ਸਨ ਜਿਵੇਂ ਮਾਰਕੀਟ ਵਿੱਚ ਨਵੀਂ ਦੁਕਾਨ ਨਾਲ ਪੁਰਾਣੇ ਦੁਕਾਨਦਾਰ ਤੱਕਿਆ ਕਰਦੇ ਨੇ। ਸਭ ਤੋਂ ਪਹਿਲਾਂ ਵੱਡੇ ਭੈਣ ਜੀ ਨੇ ਸਭਨਾਂ ਨੂੰ ਸੰਬੋਧਨ ਕਰਦਿਆਂ ਕਿਹਾ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਅੱਜ ਤੁਹਾਡੀ ਇੱਕ ਹੋਰ ਸਹਿਕਾਰਨ ਸਾਡੇ ਸਟਾਫ 'ਚ ਸ਼ਾਮਿਲ ਹੋ ਰਹੀ ਹੈ। ਤੇ ਇਸ ਸਿਲਸਿਲੇ ਵਿੱਚ ਵੱਡੇ ਭੈਣ ਜੀ ਨੇ ਮਿਸ ਪ੍ਰੀਤਮ ਦੇ ਖਾਨਦਾਨੀ ਮਹੱਤਵਵਾਦੀ ਦੀ ਵਿਆਖਿਆ ਸ਼ੁਰੂ ਕਰ ਦਿੱਤੀ। ਪਰ ਜਾਪਦਾ ਸੀ ਸੁਣਨ ਵਾਲਿਆਂ ਉੱਤੇ ਇਸ ਲੈਕਚਰ ਦਾ ਕੋਈ ਚੰਗੇਰਾ ਪ੍ਰਭਾਵ ਨਹੀਂ ਸੀ ਪੈ ਰਿਹਾ, ਜਿਸ ਦਾ ਕਾਰਨ ਇੱਕ ਤਾਂ ਮਿਸ ਪ੍ਰੀਤਮ ਦਾ ਚਿਹਰਾ ਮੋਹਰਾ ਤੇ ਹੂਲੀਆ ਸੀ, ਦੂਸਰਾ ਇਹ ਵੀ ਕਿ ਮਿਸ ਪ੍ਰੀਤਮ ਤਾਲੀਮੀ ਜਾਂ ਤਜਰਬੇ ਦੇ ਤੌਰ ਤੇ ਕਿੰਨੀ ਕੁ ਮਹਾਨਤਾ ਰੱਖਦੀ ਹੈ। ਸ਼ਾਇਦ ਮਿਸ ਪ੍ਰੀਤਮ ਦੀ ਐਪਲੀਕੇਸ਼ਨ ਦੀ ਸੂਹ ਉਹਨਾਂ ਨੂੰ ਮਿਲ ਚੁੱਕੀ ਹੋਈ ਸੀ। ਇਸ ਤੋਂ ਬਾਅਦ ਬੀਬੀ ਦੁਰਗਾ ਦੇਵੀ ਨੇ, ਜਿਹੜੇ ਵੱਡੇ ਭੈਣ ਜੀ ਦੀ ਦੂਰੋਂ ਪਾਰੋਂ ਰਿਸ਼ਤੇਦਾਰਨ ਸੀ, ਬੜੇ ਕੋਮਲ ਤੇ ਪ੍ਰਭਾਵਸ਼ਾਲੀ ਸ਼ਬਦਾਂ ਵਿੱਚ ਨਵੇਂ ਭੈਣ ਜੀ ਦੇ ਸਵਾਗਤ 'ਚ ਇੱਕ ਛੋਟੀ ਜਿਹੀ ਤਕਰੀਰ ਕੀਤੀ। ਫਿਰ ਇੱਕ ਹੋਰ ਨੇ, ਉਸ ਤੋਂ ਬਾਅਦ ਇੱਕ ਹੋਰ ਨੇ। ਮਿਸ ਪ੍ਰੀਤਮ ਇਸ ਜਮਘਟੇ ਵਿੱਚ ਘਿਰੀ ਹੋਈ ਆਪਣੀਆਂ ਸਿਫਤਾਂ ਸੁਣ ਕੇ ਖੀਵੀ ਹੋ ਰਹੀ ਸੀ ਕਿ ਅਚਾਨਕ ਹੀ ਕੁਝ ਐਸੇ ਸ਼ਬਦ ਉਹਦੇ ਕੰਨੀ ਪਏ ਜਿਨ੍ਹਾਂ ਨੂੰ ਸੁਣ ਕੇ ਉਹਦਾ ਸਿਰ ਚਕਰਾਉਣ ਲੱਗ ਪਿਆ ਤੇ ਗਲਾ ਮਿਲਣਾ ਸ਼ੁਰੂ ਹੋ ਗਿਆ। ਉਸਤਾਨੀਆਂ ਵਿੱਚੋਂ ਕੋਈ ਇੱਕ ਕਹਿ ਰਹੀ ਸੀ, ਹੁਣ ਸਾਡੇ ਪਰਮ ਸਤਿਕਾਰਯੋਗ ਮਿਸ ਪ੍ਰੀਤਮ ਭੈਣ ਜੀ ਤੁਹਾਡੇ ਸਾਹਮਣੇ ਆਪਣੀ ਵਿਦਵਤਾ ਭਰਪੂਰ ਵਿਚਾਰ ਪੇਸ਼ ਕਰਨਗੇ। ਡਾਢੇ ਹੀ ਸੰਕਟ ਦਾ ਸਮਾਂ ਆ ਟੁੱਕਿਆ ਮਿਸ ਪ੍ਰੀਤਮ ਲਈ, ਉਹ ਕੀ ਆਖੇ ਤੇ ਵਿਦਵਤਾ ਭਰਪੂਰ ਵਿਚਾਰ ਕੀ ਰੱਖੇ। ਉਸਨੇ ਤਾਂ ਅੱਜ ਤੱਕ ਚਾਰ ਉਲਟੇ ਸਿੱਧੇ ਵਾਕ ਵੀ ਕਿਸੇ ਗੋਸ਼ਟੀ 'ਚ ਕਦੇ ਨਹੀਂ ਸਨ ਬੋਲੇ। ਕੱਚੀਆਂ ਤਰੇਲੀਆਂ ਛੁੱਟ ਪਈਆਂ ਉਸਨੂੰ ਤੇ ਦਿਲ ਦੀ ਧੜਕਣ ਜਿਵੇਂ ਸੀਨਾ ਪਾੜ ਕੇ ਬਾਹਰ ਨਿਕਲਣ ਵਾਲਾ ਹੋ ਗਿਆ ਹੋਵੇ। ਹੱਥ ਪੈਰ ਠੰਡੇ, ਅੱਖਾਂ ਵਿੱਚ ਸਹਿਮ, ਕੰਨਾਂ 'ਚ ਘੂੰ-ਘੂੰ ਤੇ ਸਿਰ 'ਚ ਚੱਕਰ। ਪਰ ਇਸ ਵੇਲੇ ਜਿਸ ਸਥਿਤੀ ਵਿੱਚ ਉਸਨੂੰ ਲਿਆ ਸੁੱਟਿਆ ਗਿਆ, ਇਹ ਐਸੀ ਵੀ ਤਾਂ ਨਹੀਂ ਸੀ ਜਿਸ ਤੋਂ ਛੁਟਕਾਰਾ ਪਾਇਆ ਜਾ ਸਕੇ। ਛੇਕੜ ਲੜਖੜਾਉਂਦੀਆਂ ਲੱਤਾਂ, ਕੰਬਦੇ ਸਰੀਰ ਤੇ ਥਿੜਕਦੀ ਜ਼ਬਾਨ ਨਾਲ ਉਹਨੂੰ ਬੋਲਣਾ ਹੀ ਪਿਆ, ਸ਼੍ਰੀਮਾਨ ਵੱਡੇ ਭੈਣ ਜੀ ਤੇ ਛੋਟੀਆਂ ਭੈਣ ਜੀਆਂ ਜੀ, ਮੈਨੂੰ ਮੇਰਾ ਆਪ ਜੀ ਦੀ ਧੰਨਵਾਦ ਕਰਦੀ ਹਾਂ। ਤੇ ਇਸ ਤੋਂ ਅੱਗੇ ਉਸਨੂੰ ਬੋਲਣ ਲਈ ਕੁਝ ਨਹੀਂ ਸੋਝਿਆ, ਨਾ ਤਾਂ ਗਲੇ ਨੇ ਉਸਦਾ ਸਾਥ ਦੇਣਾ ਮਨਜ਼ੂਰ ਕੀਤਾ ਤੇ ਨਾ ਹੀ ਜ਼ਬਾਨ ਨੇ। ਉਧਰ ਸਰੋਤਿਆਂ ਦਾ ਇਹ ਹਾਲ ਸੀ ਕਿ ਵੱਡੇ ਭੈਣ ਜੀ ਨੂੰ ਛੱਡ ਕੇ ਬਾਕੀ ਸਭੇ ਉਹਦੇ ਮੂੰਹ ਅੱਗੇ ਡੂਪੇ ਦਾ ਹਾਸਾ ਰੋਕਣ ਦਾ ਵਿਅਰਥ ਯਤਨ ਕਰ ਰਹੇ ਸਨ। ਹੈੱਡ ਮਿਸਟ੍ਰੈਸ ਦੀ ਮੌਜੂਦਗੀ ਦਾ ਜਾਂ ਕਦੇ ਉਸ ਨੂੰ ਡਰ ਨਾ ਹੁੰਦਾ ਤਾਂ ਸੰਭਵ ਸੀ ਕਿ ਮਿਸ ਪ੍ਰੀਤਮ ਦੀ ਤਕਰੀਰ ਵੇਲੇ ਉਸਦੇ ਪਹਿਲੇ ਹੀ ਸ਼ਬਦ ਸ਼੍ਰੀਮਾਨ ਉੱਤੇ ਹੀ ਸਮਾਪਤੀ ਹੋ ਜਾਣੀ ਸੀ। ਵੱਡੇ ਫੇਰ ਹੁੰਦੇ ਵੀ ਵੱਡੇ ਨੇ। ਵੱਡੇ ਭੈਣ ਜੀ ਨੇ ਜਿਉਂ ਹੀ ਮਾਮਲਾ ਵਿਗੜਦਾ ਮਹਿਸੂਸ ਕੀਤਾ ਕਿ ਵਕਤ ਦੀ ਨਜ਼ਾਕਤ ਤੇ ਉਸਨੂੰ ਝਟਪਟ ਇੱਕ ਢੰਗ ਸੁਝਾ ਦਿੱਤਾ। ਉਸਨੇ ਜਿਵੇਂ ਪ੍ਰਸ਼ੰਸਾ ਵਿੱਚ ਜ਼ੋਰ ਜ਼ੋਰ ਦੀ ਤਾੜੀ ਵਜਾਉਣੀ ਸ਼ੁਰੂ ਕਰ ਦਿੱਤੀ, ਜਿਸ ਦੀ ਰੀਸੇ ਦੂਸਰਿਆਂ ਨੇ ਵੀ ਉਹ ਤੋਂ ਉੱਚੀ ਤੇ ਤਾੜੀਆਂ ਦੀ ਇਸ ਚਟਾਕ ਪਟਾਕ ਵਿਚਾਲੇ ਮਿਸ ਪ੍ਰੀਤਮ ਆਪਣੇ ਭਾਸ਼ਣ ਨੂੰ ਅਧੂਰਾ ਛੱਡ ਕੇ ਬੈਠ ਗਈ। ਛੇਕੜ ਇਹ ਬਲਾ ਟਲੀ ਮਿਸ ਪ੍ਰੀਤਮ ਦੇ ਸਿਰੋਂ, ਭਾਵੇਂ ਕਿ ਬਹੁਤੇ ਬੁਰੇ ਢੰਗ ਨਾਲ। ਇਸ ਤੋਂ ਬਾਅਦ ਵੱਡੇ ਭੈਣ ਜੀ ਨੇ ਆਪ ਨਾਲ ਜਾ ਕੇ ਉਸਨੂੰ ਕਲਾਸਰੂਮ 'ਚ ਪਹੁੰਚਾਇਆ ਤੇ ਉੱਥੇ ਜਾ ਕੇ ਕੁੜੀਆਂ ਨਾਲ ਉਹਨਾਂ ਦੇ ਨਵੇਂ ਭੈਣ ਜੀ ਦੀ ਜਾਣ ਪਹਿਚਾਣ ਕਰਵਾਈ। ਨਾਲੇ ਜ਼ਰਾ ਕਰੜੇ ਸ਼ਬਦਾਂ 'ਚ ਹਦਾਇਤ ਦਿੱਤੀ ਕਿ ਨਵੇਂ ਭੈਣ ਜੀ ਦਾ ਉਹਨਾਂ ਨੂੰ ਪੂਰੀ ਤਰ੍ਹਾਂ ਸਤਿਕਾਰ ਕਰਨਾ ਹੋਵੇਗਾ, ਹਰ ਇੱਕ ਆਦੇਸ਼ ਦਾ ਪਾਲਣ ਕਰਨਾ ਹੋਵੇਗਾ ਇਤਿਆਦਿ। ਪਹਿਲੀ ਜਮਾਤ ਦੀ ਕੱਚੀ ਸ਼੍ਰੇਣੀ ਵਿੱਚ ਵੇਖ ਕੇ ਮਿਸ ਪ੍ਰੀਤਮ ਦੇ ਦਿਲ ਨੂੰ ਕੁਝ ਨਾ ਕੁਝ ਖਲੋਤ ਹੋਈ। ਜੇ ਕਿਤੇ ਸਿਆਣੀਆਂ ਕੁੜੀਆਂ ਨਾਲ ਉਸਦਾ ਵਾਹ ਪੈ ਜਾਂਦਾ ਤਾਂ ਖਬਰੇ ਉਸ ਨਾਲ ਕੀ ਬੀਤਦੀ। ਲੱਗਦੀ ਵਾਹ ਆਪਣੇ ਆਪ ਨੂੰ ਸੰਭਾਲਦਿਆਂ ਤੇ ਘਟੀਆ ਪੁਣੇ ਦੇ ਭਾਵਾਂ ਤੋਂ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰਦਿਆਂ ਉਸਨੇ ਆਪਣੀ ਕੁਰਸੀ ਸੰਭਾਲੀ। ਕੁੜੀਆਂ ਜਿਹੜੀਆਂ ਗਿਣਤੀ 'ਚ ਡੇਢ ਕੁ ਦਰਜਨ ਸਨ, ਪੂੰਜੇ ਦਰੀ ਉੱਤੇ ਦੋਹਾਂ ਪਲੰਗਾਂ 'ਚ ਬੈਠੀਆਂ ਹੋਈਆਂ ਸਨ। ਕਈ ਤਾਂ ਅਸਲੋ ਹੀ ਨੰਨੀਆਂ ਮੁੰਨੀਆਂ ਤੇ ਜ਼ਰਾ ਸਿਆਣੀਆਂ, ਕੁਝ ਇੱਕ ਸਾਫ਼ ਸੁਥਰੀਆਂ ਤੇ ਕੁਝ ਝਾਟਾ ਖਿੰਡਵੀਂ ਹਾਲਤ 'ਚ।
ਕਿਸੇ ਦੀ ਇੱਕ ਗੁੱਤ, ਕਿਸੇ ਦੀਆਂ ਦੋ, ਕਿਸੇ ਦੇ ਵਾਲ ਅੰਗਰੇਜ਼ੀ ਢੰਗ ਨਾਲ ਕੱਟੇ ਹੋਏ। ਅੱਜ ਦੀ ਇਹ ਪਹਿਲੀ ਦਿਹਾੜੀ ਮਿਸ ਪ੍ਰੀਤਮ ਲਈ ਜਿਵੇਂ ਬ੍ਰਹਮਾ ਦਾ ਦਿਨ ਬਣ ਗਈ, ਜਿਹੜੀ ਖਤਮ ਹੋਣ 'ਚ ਨਹੀਂ ਸੀ ਆ ਰਹੀ। ਡਾਢੀ ਹੀ ਸਾਹ ਘੁੱਟਵੀ ਹਾਲਤ ਵਿੱਚ ਉਹ ਛੁੱਟੀ ਹੋਣ ਦੀ ਉਡੀਕ ਕਰਦੀ ਹੋਈ ਨਾਲੋ ਨਾਲ ਆਪਣੀਆਂ ਵਿਦਿਆਰਥਣਾਂ ਦੀਆਂ ਫੱਟੀਆਂ ਸਲੇਟਾਂ ਤੇ ਬਾਲ ਬੋਧਾਂ ਵਿੱਚ ਉਲਝੀ ਰਹੀ। ਕਿਸੇ ਵੀ ਮਹਿਕਮੇ ਵਿੱਚ ਕਿਸੇ ਨਵੇਂ ਕਰਮਚਾਰੀ ਦੀ ਆਮਦ ਨਾਲ ਉਸ ਬਾਰੇ ਪੁਰਾਣਿਆਂ ਵਿੱਚ ਜਿਗਿਆਸਾ ਪੈਦਾ ਹੁੰਦੀ ਹੈ, ਫਿਰ ਮਿਸ ਪ੍ਰੀਤਮ ਦੀ ਆਮਦ ਨਾਲ ਉਸਤਾਨੀਆਂ ਵਿੱਚ ਕਿਉਂ ਨਾ ਹੁੰਦੀ। ਜਿਗਿਆਸਾ ਦੇ ਨਾਲ ਨਾਲ ਇੱਕ ਕਿਸਮ ਦਾ ਕਰਤੂਲ ਜਿਹਾ ਵੀ ਆਨੰਦ ਸੀ। ਮਿਸ ਪ੍ਰੀਤਮ ਬਾਰੇ ਉਹਨਾਂ ਨੂੰ ਪਤਾ ਸੀ ਕਿ ਸਭਨਾਂ ਤੋਂ ਵੱਧ ਨਾ ਤਜਰਬੇਕਾਰ ਹੋਣ ਕਰਕੇ ਉਸ ਦੀ ਤਨਖਾਹ ਲਗਭਗ ਉਹਨਾਂ ਦੇ ਬਰਾਬਰ ਹੈ। ਬਾਕੀ ਰਿਹਾ ਮਿਸ ਪ੍ਰੀਤਮ ਦਾ ਸੱਭਿਆਚਾਰਕ ਪੱਖ, ਜਿਸਦਾ ਸਬੂਤ ਨੂੰ ਉਹਨਾਂ ਨੂੰ ਅੱਜ ਵਾਲੀ ਤਕਰੀਰ ਤੋਂ ਮਿਲ ਹੀ ਚੁੱਕਾ ਸੀ। ਅਜੇ ਵੀ ਮਿਸ ਪ੍ਰੀਤਮ ਬਾਰੇ ਉਹਨਾਂ ਦੇ ਦਿਲਾਂ ਵਿੱਚ ਜੇ ਆਦਰ ਦਾ ਕੋਈ ਭੋਰਾ ਬਾਕੀ ਹੈ ਸੀ ਤਾਂ ਉਸਨੂੰ ਖਤਮ ਕਰ ਦਿੱਤਾ ਸੀ ਉਸ ਦੀ ਸ਼ਕਲ ਸੂਰਤ ਨੇ। ਸ਼ਾਇਦ ਇਹਨਾਂ ਹੀ ਕਾਰਨਾਂ ਕਰਕੇ ਲਗਭਗ ਸਭੇ ਉਸਤਾਨੀਆਂ ਅੱਜ ਕਲਾਸਾਂ ਪੜ੍ਹਾਉਣ ਨਾਲੋਂ ਵੱਧ ਦਿਲਚਸਪੀ ਲੈਂਦੀਆਂ ਰਹੀਆਂ ਇਸ ਨਵੀਂ ਅਧਿਆਪਿਕਾ ਦਾ ਟਿੱਕਾ ਟਿੱਪਣੀ 'ਚ। ਇਹ ਕੀ ਜੰਗਲ ਦੀ ਮੀਰੀਓਂ ਜੀ ਫੜ ਕੇ ਲਿਆਂਦੀ ਹੈ ਵੱਡੇ ਭੈਣ ਜੀ ਨੇ, ਬਈ ਸੋਈ ਸਰਾਣੀ ਤੇ ਖਸਮੇ ਪਾਣੀ ਢੇਰ ਪੁਰੀਆਂ ਪਾਏਗੀ, ਇਹ ਤਾਂ ਦਿਸਦਾ ਹੀ ਪਿਆ। ਚਲੋ ਸਾਨੂੰ ਕੀ, ਹਲਵਾਈ ਜਾਣੇ ਤੇ ਮਠਿਆਈ ਜਾਣੇ। ਪਹਿਲਾ ਦਿਨ ਡਾਢੀ ਔਖਿਆਈ 'ਚ ਬਿਤਾਇਆ ਮਿਸ ਪ੍ਰੀਤਮ ਨੇ। ਜਿਉਂ ਹੀ ਛੁੱਟੀ ਦੀ ਘੰਟੀ ਵੱਜੀ ਕਿ ਉਸਤਾਨੀਆਂ ਦੀਆਂ ਨਜ਼ਰਾਂ ਤੋਂ ਆਪਣੇ ਆਪ ਨੂੰ ਲੁਕਾਉਂਦੀ ਹੋਈ ਉਹ ਸਕੂਲ ਦੇ ਹਾਤੇ 'ਚੋਂ ਨਿਕਲੀ ਤੇ ਘਰ ਜਾ ਕੇ ਉਸਨੇ ਸਾਹ ਲਿਆ। ਉਸਨੂੰ ਲੱਗਦਾ ਜਿਵੇਂ ਅੱਜ ਤੱਕ ਉਹ ਸਭੇ ਤੀਵੀਆਂ ਦੀਆਂ ਅੱਖਾਂ ਹੀ ਅੱਖਾਂ ਥਾਣੀ ਉਸ ਉੱਤੇ ਵਿਅੰਗ ਦੇ ਤੀਰ ਛੱਡ ਰਹੀਆਂ ਸਨ ਤੇ ਜੀ ਭਰ ਕੇ ਉਸਦੀ ਅਵੱਗਿਆ ਕਰ ਰਹੀਆਂ ਸਨ। ਉਸਨੂੰ ਆਪਣੇ ਆਪ ਉੱਤੇ ਕੁਝ ਵੀ ਘੱਟ ਗੁੱਸਾ ਨਹੀਂ ਸੀ ਆ ਰਿਹਾ ਕਿ 10 ਵਰੇ ਕਿਤਾਬਾਂ ਨਾਲ ਮਗਜ਼ਮਾਰੀ ਕਰਦੇ ਰਹਿਣ ਤੋਂ ਬਾਅਦ ਵੀ ਉਸਨੂੰ ਇੰਨੀ ਜ਼ਰੂਰਤ, ਇੰਨੀ ਕਾਬਲੀਅਤ ਵੀ ਨਹੀਂ ਆ ਸਕੀ ਕਿ 4 ਜਣਿਆਂ 'ਚ ਖਲੋ ਕੇ ਸੁਲਝਵੇਂ ਢੰਗ ਨਾਲ 5-10 ਵਾਕ ਉਚਾਰ ਸਕੇ। ਕਿਹੜਾ ਕੋਈ ਹਜ਼ਾਰਾਂ ਦਾ ਮਜਮਾ ਜੁੜਿਆ ਹੋਇਆ ਸੀ ਕਿ ਉਸਨੂੰ ਐਡੀ ਮੌਤ ਪੈ ਗਈ ਬੋਲਣ ਲੱਗਿਆਂ, ਜੇ ਉਸਨੇ ਇਹ ਪੂਰੀਆਂ ਪਾਣੀਆਂ ਤੇ ਨਾ ਹੋ ਚੁੱਕੀ ਸਕੂਲ ਦੀ ਨੌਕਰੀ ਉਸ ਤੋਂ ਨਹੀਂ ਤੇ ਦਿਲ ਹੀ ਦਿਲ ਵਿੱਚ ਜਿਵੇਂ ਉਸਨੇ ਆਪਣੇ ਆਪ ਨੂੰ ਕਰੜਾ ਹੁਕਮ ਦਿੱਤਾ, ਅੱਗੇ ਲਈ ਐਸਾ ਨਹੀਂ ਕਰਾਂਗੀ, ਮੈਂ ਇੱਕ ਵਾਰੀ ਦੱਸ ਦਿਆਂਗੀ ਉਹਨਾਂ ਵੱਡੀਆਂ ਲੈਕਚਰਾਰਨੀਆਂ ਨੂੰ ਕਿ ਪ੍ਰੀਤੋਂ ਨਿਰੀ ਪੂਰੀ ਆਟੇ ਦੀ ਤੌਣ ਨਹੀਂ। ਪਹਿਲੇ ਨਾਲੋਂ ਦੂਜਾ ਦਿਨ ਰਤਾਕੂ ਹਛੇਰਾ ਬੀਤਿਆ, ਉਸ ਤੇ ਦੂਜੇ ਤੋਂ ਬਾਅਦ ਤੀਜਾ ਹੋਰ ਵੀ ਚੰਗੇਰਾ। ਜਿਉਂ ਜਿਉਂ ਦਿਨ ਬੀਤੀ ਗਏ ਉਸ ਦੇ ਅੰਦਰ ਕੁਝ ਨਾ ਕੁਝ ਅੰਗਸ ਪੈਦਾ ਹੁੰਦੀ ਆਈ, ਪਰ ਉਸ ਲਈ ਭੈੜੀ ਗੱਲ ਇਹ ਆ ਕਿ ਢੁੱਕੀ ਕਿ ਉਸਤਾਨੀਆਂ ਦਾ ਰਵੱਈਆ ਉਸ ਨਾਲ ਦਿਨੋਂ ਦਿਨ ਉਪੇਖਿਆ ਭਰਿਆ ਹੁੰਦਿਆ ਜਾ ਰਿਹਾ ਸੀ, ਜਿਵੇਂ ਉਸ ਦੇ ਭਾਣੇ ਮਿਸ ਪ੍ਰੀਤਮ ਅਧਿਆਪਕਾ ਨਾ ਹੋ ਕੇ ਕੋਈ ਪੰਮੀ ਬਰਾਲੀ ਹੋਵੇ। ਉਹ ਅੰਦਰੇ ਅੰਦਰ ਕਚੀਚੀਆਂ ਖਾਂਦੀ ਹੋਈ ਸੋਚਦੀ, ਇਹਨਾਂ ਨੂੰ ਆਪਣੀ ਉੱਚੀ ਤਾਲੀਮ ਦਾ, ਆਪਣੀ ਚਿੱਟੀ ਚਮੜੀ ਦਾ ਜਾਂ ਚੰਗੇ ਪਹਿਰਾਵੇ ਦਾ ਐਡਾ ਘਮੰਡ ਹੈ। ਇੱਕ ਤਾਂ ਓਪਰਾ ਥਾਂ, ਦੂਜਾ ਸਹਿਕਾਰੀਆਂ ਦਾ ਕਠੋਰ ਵਰਤੋਂ, ਤੀਜਾ ਆਪਣੀ ਖਾਮੀਆਂ ਦਾ ਅਹਿਸਾਸ। ਇਹਨਾਂ ਕਾਰਨਾਂ ਦਾ ਮਿਸ ਪ੍ਰੀਤਮ ਉੱਤੇ ਸਮੁੱਚੇ ਤੌਰ ਤੇ ਭੈੜੇ ਤੋਂ ਭੈੜਾ ਅਸਰ ਹੋ ਰਿਹਾ ਸੀ। ਉਸ ਦੀ ਅੰਤਰ ਆਤਮਾ ਵਿੱਚ ਕਿੰਨਾ ਹੀ ਕੁਝ ਭਰਦਾ ਜਾ ਰਿਹਾ ਸੀ, ਈਰਖਾ, ਗੁੱਸਾ, ਨਫ਼ਰਤ ਤੇ ਕਦੀ ਹਿੰਸਾ ਜਿਹੀ ਦੇ ਕੁਝ ਭਾਵ ਵੀ ਆ ਜਾਂਦੇ। ਲਾ ਪਾ ਕੇ ਇਸ ਸਾਰੇ ਵਾਤਾਵਰਣ ਵਿੱਚ ਇਸ ਲਈ ਜੇ ਕੁਝ ਜ਼ਰਾ ਸੁਖਾਵਾਂ ਸੀ ਤਾਂ ਹੈੱਡ ਮਿਸਟਰੈਸ ਦਾ ਚੰਗਾ ਵਰਤੋਂ, ਤੇ ਜੇ ਹਾਂ ਹੈੱਡ ਮਿਸਟਰੈਸ ਦੀ ਕਿਰਪਾ ਨਾਲ ਪ੍ਰਾਪਤ ਹੋਈ ਨਿਹਾਲੋ ਮੈਰੀ ਦਾ ਸਾਥ। ਉਂਝ ਤਾਂ ਨਿਹਾਲੋ ਨੂੰ ਵੱਡੇ ਭੈਣ ਜੀ ਨੇ ਇਤਨਾ ਹੀ ਕੰਮ ਸੌਂਪਿਆ ਸੀ ਕਿ ਉਹ 2 ਵੇਲੇ ਜਾ ਕੇ ਮਿਸ ਪ੍ਰੀਤਮ ਦੇ ਚੁੱਲ੍ਹੇ ਚੌਂਕੇ ਦਾ ਥੋੜਾ ਬਾਲਾ ਕੰਮ ਕਰ ਕਰੇ, ਪਰ ਨਿਹਾਲੋ ਇੱਕ ਤਾਂ ਸੁਭਾਵਕ ਤੌਰ ਤੇ ਗੱਲ ਬਾਤਣ, ਦੂਜਾ ਮਿਸ ਪ੍ਰੀਤਮ ਵੱਲੋਂ ਮਿਲਦਾ ਆਦਰ ਸਤਿਕਾਰ, ਜਿਸਦਾ ਸਿੱਟਾ ਇਹ ਹੋਇਆ ਕਿ ਨਿਹਾਲੋ ਜਿੰਨਾ ਵਕਤ ਕੰਮ ਉੱਤੇ ਲਾਉਂਦੀ ਉਹ ਤੋਂ ਕਿਤੇ ਬਹੁਤ ਲਾ ਦਿੰਦੀ ਨਵੀਂ ਭੈਣ ਜੀ ਨਾਲ ਗੱਲਾਂ ਕਰਦਿਆਂ। ਉੱਥੇ ਥੋੜੇ ਹੋਏ ਵੇਲੇ ਕੰਨੀ ਬੰਦਾ ਹੋਇਆ ਖੋਟਾ ਪੈਸਾ ਵੀ ਸਾਨੂੰ ਕੁਛ ਨਾ ਕੁਛ ਧਰਵਾਸ ਦਿੰਦਾ ਹੈ। ਨਿਹਾਲੋ ਭਾਵੇਂ ਕਿਹੋ ਜਿਹੀ ਵੀ ਹੋਵੇ ਪਰ ਮਿਸ ਪ੍ਰੀਤਮ ਲਈ ਤਾਂ ਉਹ ਦੇਵੀ ਦਾ ਵਰਦਾਨ ਸਾਬਿਤ ਹੋਈ, ਜਦਕਿ ਪਰਦੇਸ਼ ਵਿੱਚ ਨਾਲੇ ਕੱਲ ਮਕੱਲੇ ਮਕਾਨ ਵਿੱਚ ਉਹਨੂੰ ਰਹਿਣਾ ਪੈ ਰਿਹਾ ਸੀ। ਜਿੰਨਾ ਚਿਰ ਨਿਹਾਲੋ ਉਸਦੇ ਕੋਲ ਹੁੰਦੀ ਉਸਦਾ ਜੀ ਭਰਿਆ ਰਹਿੰਦਾ। ਚਲੋ ਤੇ ਜਦੋਂ ਉਹ ਚਲੀ ਜਾਂਦੀ ਤਾਂ ਘਰ ਦੀਆਂ ਕੰਧਾਂ ਮੂੰਹ ਟੱਡੀ ਉਸਨੂੰ ਖਾਣ ਨੂੰ ਪੈਂਦੀਆਂ, ਇਸ ਕਰਕੇ ਉਹ ਨਿਹਾਲੋ ਨੂੰ ਵੱਧ ਤੋਂ ਵੱਧ ਵਕਤ ਲਈ ਰੋਕੀ ਰੱਖਦੀ, ਉਸਨੂੰ ਖੁਸ਼ੀ ਖੁਸ਼ ਕਰਨ ਲਈ ਰਿੱਧਾ ਪੱਕਾ ਵੀ ਉਹਦੇ ਨਾਲ ਵੰਡ ਕੇ ਖਾਂਦੀ। ਉਮਰ ਦੇ ਪੱਖੋਂ ਬੁੱਢ ਵਿਰੇਸਾਂ ਵਿੱਚ ਸੀ, ਚਿਹਰਾ ਚੁਰੜੀਆਂ ਭਰਿਆ ਤੇ ਸਿਰ ਤੇ ਕਪਾਹੀ ਨਾਲ ਮਹਿੰਦੀ ਤੇ ਰੰਗੇ ਹੋਏ, ਲੱਕ ਜਰਾ ਕੋ ਕੁਬਾ, ਪਰ ਐਸਾ ਨਹੀਂ ਕਿ ਤੁਰਨ ਫਿਰਨ 'ਚ ਕੋਈ ਰੋਕ ਪਾਵੇ, ਨਾ ਹੀ ਸੋਟੀ ਡੰਗੋਰੀ ਦਾ ਮੁਹਤਾਜ। ਉਹਦੇ ਮੂੰਹ ਦਾ ਬੁੱਤ ਆਮ ਨਾਲੋਂ ਕੁਝ ਚੌੜਾ ਤੇ ਦੰਦਾਂ ਤੋਂ ਲਗਭਗ ਸੱਖਣਾ ਸੀ, ਪਰ ਖਾਣ ਦਾ ਕੰਮ ਸਾਰਨ ਲਈ 2-4 ਦਹਾੜਾਂ ਬਚੀਆਂ ਹੋਈਆਂ ਸਨ। ਉਸ ਦਾ ਮਹਿੰਦੀ ਰੱਤਾ ਝਾਟਾ ਮੱਥੇ ਤੋਂ ਅਕਸਰ ਖਿੰਡਿਆ ਰਹਿੰਦਾ, ਜਿਸ ਨੂੰ ਘੜੀ ਮੁੜੀ ਹੱਥ ਦੀ ਤਲੀ ਨਾ ਬਿਠਾਲ ਕੇ ਪੋਛਣ ਹੇਠ ਕਾਬੂ ਰੱਖਣ ਦੀ ਉਸ ਦੀ ਆਦਤ ਬਣ ਚੁੱਕੀ ਸੀ।
निहालो दे गलबाती ढंग विच एक विशेषता यह सी कि भावे उस दी किसी भी विषय उत्ते तुसी उस नाल गल कर रहे होवो, वह उसनू मोड़ तोड़ के दोहां विचों किसी एक केंद्र वल मोड़ के लियावेगी। नूं पुत्र दीआं वधीकियां गिणन जां अपनी मालकण दे जुल्मां दी व्याख्या वल। पहला पहल तां मिस प्रीतम नूं निहालो दी जबानी वड्डे भैण जी नूं निंदिया करनी चंगी नहीं लगी, पर मगरों सहजे सहजे जद उसनू विश्वास हो गया कि ओह ही है एक नंबर दी 420 तां इह गल्लां उस दी दिलचस्पी दा कारण बन गईआं। निहालो ते हैडमिस्ट्रेस दी सांझ शायद उन्हां दी उमर जिन्नी ही लंबी सी, पर हैरानी वाली गल इह कि एडी पुरानी सांझ दे हुंदिआं होइआं वी दोहां विच घड़े वट्टे वाला वरताओ चलिआ आ रिहा सी। मालकण दी गल नौकराणी नूं नहीं सी सुखांदी, ना ही नौकराणी दी मालकण नूं। फिर भी घड़ा ते वट्टा कुछ इस तरह नाल आपो च बज्जे चले आ रहे सन कि ना तां उह उस तों बिना रहि सकदा सी ते ना इह उस तों बिना। मालकण तों सुणो तां उह डाढे ही सत्ते होए लहजे च कहा करदी, इस वर्गी हड हराम इहो जिही मतलबी तीवी तां मैं अज तक नहीं देखी कोई, ते जे कोई निहालो दा अंदरला फोले उह इक वारगी पक्के होए फोड़े वांग फिस पैंदी। इस नौकरी नालों तां मंग पिन के खाण लैणा चंगा, मुनेरे तो सोते तीक खड़ी लत काम पिसदी रहनी आ, फिर भी बूथा बिंगे दा बिंगा। घर दे पुआड़े करे तां निहालो, बाहर दे स्यापे करे तां निहालो, निहालो ना होई कोई लोहे दी मशीन होई। निहालो न्यासरी जां लवारस होवे ऐसी गल वी तां नहीं, ओह इक पुत्तर दी मां है, इक नूं दी सस है ते अद्धी कु दर्जन पोतरे पोतरियां दी दादी वी। फिर इह कि नूं पुत्तर उस ते कोई समुद्रों पार वी नहीं रहिंदे, उन्हां पास पहुंचण लई रेल जां मोटर दा मसे 3-4 घंटे दा सफर करना पैणा है। फिर भी जे निहालो नूं बुढ़े वारे नौकरी करनी पै रही है तां क्यों, रब ही जाणे। साल विच 3 वारी स्कूल जरूर आउंदा है उसदा पुत्तर, पर मां नूं मिलण लई घट ते उस दी छिल लाउण लई ज्यादा। आम गल कत विच निहालो नूं पुत्तर ते पैड गणांदी थकदी नहीं, एथों तक वी कहिंदी सुनी जांदी है कि भावे उह बुरछा ऐतकी आके मेरे पैरां ते क्यों ना लेटे, कच्ची कोडी दिखलाउण दी रवादार नहीं मैं उसनूं। पर मजे दी गल इह कि बुरछा जदों वी उहदे पास आउंदा उह कोडी वी छड्ड के नहीं जांदा। ज्यों ही आके उह घरोगी तंगियां गणाउणे शुरू करदा, निहालो दा पथराया दिल मोम बन जांदा ते उह ताड़ना करदी हुई अपने ढंग खीसा उहदे अगे पलट दिंदी। हला नक वड्या बिशरमा, ऐतकी तां नहीं मैं तेरा इहदा माण रखदी। ऐदां ही हर वारी पुत्तर दे रूबरू मां अपना नां वटाउण दीआं धमकियां दिंदी, अपना नां बदल के परसीनी, दयालो जां नामो आदि कदी नहीं रखिया। उह अज वी निहालो दी निहालो ही है। दिनों दिन निहालो नाले मिस प्रीतम दी सांझ वधदी चली जा रही सी, जिस दे अनुसार निहालो दा उस पास लोड़ तो दूणा त्योणा वक्त बिताउणा सुभावक ही सी। पर उधर निहालो दी मालकण वी तां इन्नी बुन्नी नहीं सी ते इसदा नतीजा। इस पार्ट च नहीं मिलदे अगले भाग दे नाल अगली वीडियो दे विच। टिल दैन टेक केयर।